ਜੀਐਸਕੇ ਟੀਵੀ ਦਾ ਧਾਰਮਿਕ ਪੁਰਾਲਾ ਓ
ਵਿਕਣ ਲੱਗਿਆ ਬਾਰਕਾ ਬੋੜਦਾ ਹੈ ਚੰਗੀ ਰੱਖੀ ਤੈ ਲਾਜ ਭਗਵਾਨ ਮੇਰੀ ਕਰਨ ਦੇ ਕਾਰਨ ਜਾਣ ਜਾਵੇ ਗੁਣ ਲਾਜ ਸੀ ਉਮਰ ਨੇ ਜਾਣ ਮੇਰੀ ਦੇਦੀਏ ਧਰਮ ਨੂੰ ਹਾਰੀਏ ਨਾ ਰੱਖੇ ਵਾਰਤਾ ਯਾਦ ਜਹਾਨ ਮੇਰੀ ਮੇਰੇ ਹੱਥ ਜੋੜ ਕੇ ਆਖ ਮੈਂ ਨਿੱਤਰਾ ਨੂੰ ਕਰੋ ਪਰ ਨਾਮ ਪਰਵਾਨ ਮੇਰੀ ਮੇਰੀ ਮਾਤਾ ਨੂੰ ਦੱਸ ਦੋ ਹਾਲ ਜਾ ਕੇ ਅਰਪ ਲੈ ਗਿਆ ਖੋਸ ਕੇ ਜਾਨ ਮੇਰੀ ਵਾਰ ਕੇ ਆਵਰੇ ਲਾਡ ਲੋਰੀ ਦੇਹੀ ਦੇਵੇ ਸਤਕਾਰ ਸਮਸਾਨ ਮੇਰੀ ਲਈ ਸਾਥੀਓ ਸਾਡੇ ਪੂਜਦੇ ਜਿੰਦ ਲੱਗਦੀ ਹੈ ਪੋਤੇ ਖਾਣ ਮੇਰੀ ਛੋਟੀ ਉਮਰ ਨੂੰ ਉਮਰ ਨੂੰ ਕਰੋ ਦੌਰਾਨ ਭਗਵਾਨ ਨਵੇ ਐਸਨੀ ਬੇਨਤੀ ਨਾਮ ਮੇਰੀ ਬ੍ਰਹਮਾਨੰਦ ਨਾ ਕੁਖਾਣੀ ਦੇਰ ਕਰਨੀ ਉਹ ਜਿੰਦਾ ਰਹੀ ਅੜੀ ਪਰਵਾਨ ਮੇਰੀ ਮੇਰੇ ਬੱਚੇ ਨੇ ਆਪਣੀ ਸਾਥੀ ਨੂੰ ਸੁਨੇਹਾ ਦਿੱਤਾ ਕਹਿੰਦਾ ਹੈ ਮਿੱਤਰੋ ਮੇਰੀ ਮਾਂ ਨੂੰ ਹਵਾਲਾ ਰੱਖ ਦਿਓ ਮੇਰਾ ਬੋਲਿਆ ਚੱਲਿਆ ਮਾਫ਼ ਕਰ ਦਿਓ ਮੇਰੀ ਸਾਥੀ ਉਹ ਅਸਾਂ ਦੇ ਕੋਚ ਦੇ ਜਿੰਦ ਲੱਗਦੀ ਹੈ ਗੋਤੇ ਪਾਣ ਮੇਰੀ ਅਖੀਰ ਦਾ ਮੌਕਾ ਕਰਾਓ ਮੇਰੀ ਮਾਂ ਨੂੰ ਦੱਸ ਦਿਓ ਵੀ ਤੇਰੇ ਪੁੱਤਰ ਨੂੰ ਸੱਪ ਖਤਮ ਕਰ ਗਿਆ ਆ ਕੇ ਮੇਰੀ ਲਾਸ ਨੂੰ ਤਾਹ ਕਰ ਦੇ ਸ਼ਮਸ਼ਾਨ ਭੂਮੀ ਵਿੱਚ ਬ੍ਰਹਮਾਨੰਦ ਨਾਲ ਕਿਸੇ ਨੇ ਦੇਰ ਕਰਨੀ ਜਿੰਦ ਰਹੀ ਉਹ ਦੇਖ ਦੁਕਾਨ ਮੇਰੀ ਤੁਸੀਂ ਜਾ ਕੇ ਦੇਰ ਨਾ ਕਰਿਓ ਮੇਰੀ ਮਾਂ ਨੂੰ ਦੱਸ ਦਿਓ ਬੱਚੇ ਤਾਂ ਜਿਹਨੂੰ ਦੇਖਿਆ ਵੀ ਪ੍ਰਤਾਪ ਦੇ ਸਰ ਪਰ ਰੱਖ ਗਿਆ ਬਾਹੋ ਦਾ ਸਹਿਜ ਭੱਜਦੇ ਬੱਚੇ ਛੋਟੀ ਉਮਰ ਦੇ ਬੱਚੇ ਨੇ ਇੱਕ ਸੱਪ ਦਾ ਸ਼ੇਰ ਦਾ ਭੈ ਜਾਣਾ ਹੁੰਦਾ ਬੱਚੇ ਡਰਦੇ ਨੇ ਬੱਚਾ ਰਹਿ ਗਿਆ ਮੈਂ ਕੱਲਾ ਆਸ ਜਿੰਦ ਖਤਮ ਹੋਣ ਵਾਲੀ ਹੈ ਉਹਦਾ ਸ਼ਹਿਰ ਨੂੰ ਜਦੋਂ ਦੂਰ ਮਾਰਦੇ ਬੱਚੇ ਪ੍ਰਕਾਸ਼ ਭਾਹਾਂ ਮਾਰ ਕੇ ਰੋਂਦਾ ਇੱਕ ਵਾਰੀ ਇੱਕ ਵਾਰੀ ਤਾਂ ਮਾਂ ਨੂੰ ਕਹਿੰਦਾ ਐਵੀ ਮਾਤਾ ਦੁਨੀਆਂ ਧੁਨਾਉਣ ਮਾਰ ਗਈ ਇੱਕ ਵਾਰੀ ਕਹਿੰਦਾ ਪਿਤਾ ਨੂੰ ਉਹ ਅੱਗ ਤੇਰੇ ਨਾਮ ਦਾ ਚਲਾਣ ਲਾ ਪਰ ਫਕਰੇ ਬਰ ਲਾਪ ਜਾਵੇ ਅਖੀਰੀ ਆ ਗਏ ਦੋਨੋ ਮਾਈ ਬਾਪ ਉਹ ਜੀ ਮਾਈ ਬਾਪ ਜਾਂਦੀ ਆ ਗਏ ਅਖੀਰ ਨੂੰ ਆ ਗਏ ਅਖੀਰ ਨੂੰ ਔਖੀ ਜਾਨ ਜਾਵੇ ਕੋੜ ਕੇ ਸਰੀਰ ਨੂੰ ਕੋੜ ਕੇ ਸਰੀਰ ਨੂੰ ਇਹ ਕੀ ਕਰੇ ਪਰ ਨੂੰ ਨਗਾਉਣ ਵਾਲੀਏ ਸ਼ਕਲ ਪਾਉਂਦੀ ਹੈ ਅੱਜ ਤੇਰੇ ਨਾਲ ਵਾਤ ਲਾਣ ਬਾਵਲਾ ਹੋ ਚਲਾਣ ਬਾਵਲਾ ਮਾਤਾ ਤੇਰਾ ਹੱਕ ਦੇ ਨਹੀਂ ਮੈਂ ਸਕਦਾ ਇਹ ਨਹੀਂ ਮੈਂ ਸਕਦਾ ਇਹਾਂ ਅੱਜ ਤਿੱਕਰਾ ਬਥੇਰਾ ਤੱਕਦਾ ਮੈਂ ਬਥੇਰਾ ਤੱਕਦਾ ਇਹਾਂ ਮੈਨੂੰ ਸੁੱਟ ਪਾਉਣ ਵਾਲੀਏ ਸੁੱਟ ਪਾਉਣ ਵਾਲੀਏ ਐਨੀ ਮਾਤਾ ਦੁੱਧੀ ਨਾ ਚੰਗਾਉਣ ਵਾਲੀਏ ਤੂੰ ਚੰਗਾਉਣ ਵਾਲੀਏ ਖੇਲਣਾ ਸ਼ਿਕਾਰ ਨੂੰ ਖੇਲਣਾ ਸ਼ਿਕਾਰ ਨੂੰ ਮੇਰੇ ਸਾਥ ਜਾਂਦੇ ਕਰਕੇ ਪਿਆਰ ਨੂੰ ਕਰਕੇ ਪਿਆਰ ਨੂੰ ਉਹ ਫੁੱਲਾਂ ਹੱਸ ਕੇ ਬਲਾਣ ਬਾਵਲਾ ਉਹ ਬਲਾਣ ਬਾਵਲਾ ਅੱਜ ਤੇਰੇ ਲਾਲ ਵਾਟ ਲਾਣ ਬਾਵਲਾ ਹੈ ਚਲਾਣ ਬਾਵਲਾ ਅਸੀਂ ਸਰੀਰ ਮੱਖਣਾ ਤੇ ਪਾਲਿਆ ਤੇ ਮੱਖਣਾ ਤੇ ਪਾਲਿਆ ਅੱਜ
ਬਣੀ ਮੋਹਨ ਨਾਗ ਨੇ ਬਣੀ ਚਖਾ ਲਿਆ ਹੈ ਬਣੀ ਚਖਾ ਲਿਆ ਦਾਹੀ ਮਾਖਣੀ ਛਕਾਉਣ ਵਾਲੀਏ ਹੈ ਛਕਾਉਣ ਵਾਲੀਏ ਹੈ ਨੀ ਮਾਤਾ ਦੁੱਧ ਪੀਣਾ ਚੰਗਾਉਣ ਵਾਲੀਏ ਹੈ ਚੰਗਾਉਣ ਵਾਲੀਏ ਤੋਹਾ ਦੀਦੀ ਆਨੰਦੀ ਕਿਤੋਂ ਨੀ ਚੱਲਗੀ ਉਹ ਕਿਤੋਂ ਨੀ ਚੱਲਗੀ ਪੂਰੀ ਨੂਰਾਂ ਦੇ ਨੰਦੇ ਨਰੇਸ ਕੱਲਗੀ ਹੈ ਨਰੇਸ ਕੱਲਗੀ ਕੋਈ ਮੈਨੂੰ ਦੇਣ ਨਾਲੀ ਆਣ ਬਾਬਲਾ ਤੂੰ ਲੈ ਆਣ ਬਾਬਲਾ ਅੱਜ ਤੇਰੇ ਲਾਲ ਬਾਗ ਲਾਣ ਬਾਬਲਾ ਹੈ ਚਲਾਣ ਬਾਬਲਾ ਹਾਏ ਜੰਨਾ ਨੀ ਸੀ ਦਿਸਦਾ ਵਿਛੋੜਾ ਚੱਲਿਆ ਨੀ ਵਿਛੋੜਾ ਚੱਲਿਆ ਅੱਜ ਤੇਰੇ ਪੁੱਤ ਨੇ ਮਦਾਨ ਮੱਲਿਆ ਹੈ ਮਦਾਨ ਮੱਲਿਆ ਮੈਨੂੰ ਦੁਖੀ ਦੇਖ ਕਾਵਾ ਰੋਣ ਵਾਲੀਏ ਕਾਵਾ ਰੋਣ ਵਾਲੀਏ ਲਾਲਾ ਸਾਰ ਤੂੰ ਦੁਨੀਆ ਚੰਗਾਉਣ ਵਾਲੀਏ ਤੂੰ ਚੰਗਾਉਣ ਵਾਲੀਏ ਹਾਏ ਲਾੜੀ ਲੈ ਨਾ ਸੁਣ ਕੇ ਮਰਨ ਬਾਬਲਾ ਤੂੰ ਮਰਨ ਬਾਬਲਾ ਦੇਖੀ ਕੀਤੇ ਹਾਰ ਦੇ ਪਰਨ ਬਾਬਲਾ ਤੂੰ ਪਰਨ ਬਾਬਲਾ ਹਰੀ ਮੂਰੇ ਚੰਨ ਦਾ ਨਤਾਨ ਬਾਬਲਾ ਕੋਈ ਤਾਨ ਬਾਬਲਾ ਅੱਜ ਤੇਰੇ ਲਾਲ ਲੱਕ ਲਾਲ ਬਾਬਲਾ ਹੈ ਚਲਾਣ ਬਾਬਲਾ ਅੱਛਾ ਤੂੰ ਇਹ ਮੰਨਾ ਮੇਰੀ ਪਰ ਨਾਮ ਨੂੰ ਮੇਰੀ ਪਰ ਨਾਮ ਨੂੰ ਹੁਣ ਜਿੰਦ ਜਾਂਦੇ ਆ ਸੁਰਗ ਤਾਮ ਨੂੰ ਕੀ ਸੁਰਗ ਤਾਮ ਨੂੰ ਉਹ ਬਾਬਤਾ ਅਖੀਰ ਜਾਵੇ ਔਰ ਬਾਲੀਏ ਜਾਵੇ ਔਰ ਬਾਲੀਏ ਲੈ ਸਾਰ ਤੁੱਤੀਆਂ ਚਮਾਉਣ ਬਾਲੀਏ ਤੂੰ ਚਮਾਉਣ ਬਾਲੀਏ ਰਾਮ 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 ਨੇ ਬਿਆਨ ਨਿਕਲੇ ਇਹ ਬਿਆਨ ਨਿਕਲੇ ਪੈਸਾ ਕਹਿ ਕੇ ਕੌਰ ਦੇ ਪ੍ਰਾਣ ਨਿਕਲੇ ਹੈ ਪ੍ਰਾਣ ਨਿਕਲੇ ਬ੍ਰਹਮਾਨੰਦ ਕਹਿ ਗਏ ਭਗਵਾਨ ਬਾਬਲਾ ਉਹ ਭਗਵਾਨ ਬਾਬਲਾ ਅੱਜ ਤੇਰੇ ਲਾਲ ਦਾ ਰਾਮ ਬਾਬਲਾ ਹੋ ਚਲਾਣ ਬਾਬਲਾ ਹਾਂਜੀ ਇਹ ਬੱਚਾ ਸਰਪ ਦਾ ਦੱਸਿਆ ਵਾਣ ਚ ਮਾਤਾ ਪਿਤਾ ਨੂੰ ਯਾਦ ਕਰਦਾ ਮਾਤਾ ਪਿਤਾ ਦਾ ਸਹੀ ਸਰੂਤਰ ਸੱਚੇ ਖੂਨ ਤੋਂ ਪੈਦਾ ਹੋਇਆ ਆਪਣੇ ਪਿਤਾ ਨੂੰ ਤੇ ਮਾਤਾ ਨੂੰ ਯਾਦ ਕਰਦਾ ਕਹਿੰਦਾ ਮਾਂ ਮੈਂ ਤੇਰੀ ਕੁਰਬਾਨੀ ਦਾ ਮੁੱਲ ਨਹੀਂ ਦੇ ਸਕੀ ਤੂੰ ਮੈਨੂੰ ਪੈਦਾ ਕਰਿਆ ਮੈਨੂੰ ਪਾਲਿਆ ਜਦ ਮੇਰਾ ਸੁੱਖ ਦੇਣ ਦਾ ਸਮਾਂ ਆਇਆ ਮੈਂ ਤੇਰੀ ਸੇਵਾ ਕੀਤਾ ਜਿੰਨੀ ਮੇਰੇ ਦਾ ਤਾਂ ਕੁਰਬਾਨੀ ਕਰੀ ਸੀ ਉਹ ਕੁਰਬਾਨੀ ਦਾ ਮੈਂ ਸੱਤ ਜਨਮ ਚ ਤੇਰੀ ਸੇਵਾ ਕਰਦਾ ਤਾਂ ਵੀ ਤੇਰੀ ਦੇਹ ਨਹੀਂ ਦੇ ਸਕਦਾ ਪਰ ਅੱਛਾ ਭਗਵਾਨ ਦਾ ਸਮਾਂ ਬਖਸ਼ਿਆ ਨਹੀਂ ਦੇਹ ਕੋਈ ਇਖਤਿਆਰ ਨਹੀਂ ਕਰੀ ਪਿਤਾ ਜੀ ਕਚਹਿਰੀ ਤੇਰੀ ਯਾਦ ਆਉਂਦੀ ਹੈ ਪਿਤਾ ਜੀ ਅੱਛਾ ਜੋ ਕੁਛ ਭਗਵਾਨ ਨੇ ਕਰਤਾ ਠੀਕ ਹੈ ਬੜੇ ਬੜੇ ਪੀਰ ਪਕੰਬਰਾਂ ਆਉਲੀਆਂ ਤੇ ਭਾਵੀ ਦਾ ਜਿਹੜਾ ਚੱਕਰ ਆਉਂਦਾ ਹੈ ਮੇਰਾ ਕੋਈ ਚਾਰਾ ਨਹੀਂ ਚੱਲਦਾ ਪਰ ਕਿਤੇ ਐਸਾ ਨਾ ਹੋਵੇ ਮੇਰੇ ਮਰਨ ਨੂੰ ਦੇਖ ਕੇ ਕਿਤੇ ਤੂੰ ਨਾ ਘਬਰਾ ਜੀ ਜਿਹੜੀ ਪੈ ਇਹ ਤਕਲੀਫ ਚੱਲੀ ਹੈ ਧਰਮ ਦੇ ਕਾਰਨ ਰਾਜ ਭਾਗ ਛੱਡ ਕੇ ਇੱਥੇ ਆ ਕੇ ਵਿਜੇ ਕਿਤੇ ਉਹ ਸਾਰੀ ਕਲੀ ਦੇ ਵਿੱਚ ਖਰਾਬ ਨਾ ਹੋ ਜਾਏ ਮੇਰਾ ਮਰਨਾ ਦੇਖ ਕੇ ਕਿਤੇ ਦਿਲ ਨਾ ਛੱਡ ਕੇ ਬੈਠ ਜੀ ਇਸ ਤਰ੍ਹਾਂ ਬੱਚਾ ਮਰਨ ਦੇ ਸਮੇਂ ਮਾਤਾ ਪਿਤਾ ਨੂੰ ਯਾਦ ਕਰਦਾ ਹੈ ਜਿਹੜਾ ਅਸੀਂ ਸਰੀਰ ਮਾਖਣੀ ਫਿਰ ਪਾ ਲਿਆ ਅੱਜ ਮਾਤਾ ਨਾਗ ਨੇ ਬਣੀ ਚ ਖਾ ਲਿਆ ਮੈਨੂੰ ਦੁਖੀ ਦੇਖ ਘਬਰਾਉਣ ਲੱਗੇ ਐ ਮਾਤਾ ਹੋਰ ਤੈਨੂੰ ਕੋਈ ਸਹਾਰਾ ਨਹੀਂ ਸੀ ਐ ਪ੍ਰਦੇਸ਼ ਦੇ ਵਿੱਚ ਐ ਵਿਪਤਾ ਦੇ ਸਮੇਂ ਮੈਨੂੰ ਦੇਖ ਕੇ ਤੂੰ ਆਪਣਾ ਜ਼ਿੰਦਗੀ ਨੂੰ ਆਪਣੀ ਨੂੰ ਆਰਾਮ ਦੇ ਵਿੱਚ ਲਾਉਂਦੀ ਤੈਨੂੰ ਖੁਸ਼ੀ ਆ ਜਾਂਦੀ ਤੇਰੇ ਦਿਲ ਦੇ ਵਿੱਚ ਮੈਨੂੰ ਦੇਖ ਕੇ ਪਰ ਆ ਤੇਰੇ ਦਿਲ ਤੇ ਇੱਕ ਹੋਰ ਜ਼ਖਮ ਪੈਦਾ ਹੋ ਗਿਆ ਐਸਾ ਕਹਿ ਕੇ ਬੋਚਾ ਰੋਲ ਕਰ ਰਹੇ ਬਾਗ ਦੇ ਵਿੱਚ ਕਿਹਾ ਉਧਰ ਬੱਚੇ ਜਿਹੜੇ ਨਾਲ ਦੇ ਸਾਥੀ ਗਏ ਸਗੋਂ ਮਾਤਾ ਤਾਰਾਮਤੀ ਬਾਰ ਬੰਦ ਭਗਵਾਨ ਦਾ ਭਜਨ ਕਰ ਰਹੀ ਹੈ ਅਕਾਲ ਪੁਰਖ ਦੀ ਬੰਦਗੀ ਕਰਦੀ ਹੈ ਜਦੋਂ ਬੱਚਿਆਂ ਦੀਆਂ ਆਵਾਜ਼ਾਂ ਬਾਰ ਦੇ ਵਿੱਚ ਸੁਣੀਆਂ ਸਾਥੀਓ ਬੂਹਾ ਖੋਲਿਆ ਬੱਚਿਆਂ ਦੀ ਸ਼ਕਲਾਂ ਕਦੇ ਦੇਖਿਆ ਸ਼ਕਲਾਂ ਨੂੰ ਤੱਕਿਆ ਆਪਦੇ ਜਿਗਰ ਦਾ ਟੋਟਾ ਆਪਦੇ ਦਿਲ ਦਾ ਫੁੱਲ ਨਜ਼ਰ ਨਹੀਂ ਕੀਤੇ ਆਉਂਦਾ ਸਗੋਂ ਕੀ ਕਿਹਾ ਆਏ ਪੁੱਤਰ ਹੇ ਵੀਰ ਆਏ ਕਾਕਾ ਤੁਹਾਡੇ ਨਾਲ ਮੇਰਾ ਪੁੱਤਰ ਕੁਮਰ ਰੁਤਾਸ ਜਾਸੀ ਉਹ ਕਿੱਥੇ ਹੈ ਛੋਟੇ ਛੋਟੇ ਬੱਚੇ ਮਸੂਮ ਬੱਚੇ ਮਾਤਾ ਨੂੰ ਕੁਛ ਸਮਝ ਹੀ ਨਹੀਂ ਕਰਦਾ ਆਖਰਕਾਰ ਮਾਤਾ ਤਾਰਾਮਤੀ ਪੁੱਛਦੀ ਹੈ ਆ ਬੇਟਾ ਮੇਰਾ ਉਮਰ ਤਾਸ ਕਿੱਥੇ ਹੈ ਤੁਹਾਡੇ ਚਿਹਰੇ ਕਿਉਂ ਕਮਾਏ ਪਏ ਨੇ ਕੀ ਕਾਰਨ ਹੈ ਬੱਚਾ ਮੈਨੂੰ ਦੱਸੋ ਇੱਕ ਦੁਖੇ ਦਿਲਾਂ ਤੇ ਬੱਚੇ ਹੱਥ ਮਾਰਦੇ ਨੇ ਜ਼ਖਮ ਕਰਦੇ ਦਿਲ ਦੇ ਉੱਤੇ ਪੈਦਾ ਕੀ ਕਹਿੰਦੇ ਨੇ ਬੱਚਿਆਂ ਦੇ ਨੇਤਰਾਂ ਚੋਂ ਆਂਸੂ ਆਉਂਦੇ ਨੇ ਬੱਚੇ ਦੱਸਦੇ ਨੇ ਮਾਂ ਅਸੀਂ ਬਾਗ ਦੇ ਵਿੱਚ ਫੁੱਲ ਲੈਣ ਗਏ ਸੀ ਉਮਰ ਤਾਸ ਨੂੰ ਸੱਪ ਡੱਕ ਗਿਆ ਉਹ ਬੇਹੋਸ਼ ਹੋਇਆ ਪਿਆ ਬਾਗ ਚ ਜਾ ਕੇ ਆਪਣੇ ਬੱਚੇ ਦੀ ਸੰਭਾਲਤ ਲੈ ਆਪਦੇ ਬੱਚੇ ਦੀ ਸਾਰ ਲੈ ਇੱਕ ਬੱਚੇ ਕੀ ਕਹਿੰਦੇ ਨੇ ਮਾਤਾ ਤੇਰੇ ਲਾਲ ਨੂੰ ਸੌਖਾ ਦਾ ਜਵਾਬ ਹੈ ਕਿਉਂ ਦਿੰਦੇ ਪਾਇਆ ਬਾਲ ਕੇ ਦੁਖੀ ਹੋਏ ਦਿਲ ਨੂੰ ਦਖਾਉਣ ਬਾਲ ਕੇ ਬਾਲ ਕੇ ਦਾ ਕਾਲ ਆ ਗਿਆ ਮਾਤਾ ਤੇਰੇ ਲਾਲ ਨੂੰ ਸਰ ਪਖਾ ਗਿਆ ਅਸੀਂ ਪਿੱਛੇ ਹੋ ਕੇ ਬਾਲ ਕੇ ਗਏ ਤੇ ਕੁੱਲ ਨੀ ਮਾਤਾ ਖੁਸ਼ੀਆਂ ਤੇ ਤੋੜ ਮੈਨੂੰ ਖੁੱਲ ਨੀ ਉਹ ਨਾਲ ਕੀ ਹਮਾਰੇ
ਸੀ ਫੁੱਲੀ ਜਾ ਵਿਚਾਰੇ ਬਾਗ ਦੇ ਹੈ ਵਿਚਾਰੇ ਬਾਗ ਦੇ ਬਾਗ ਵਿੱਚੋਂ ਸੁਣਦੇ ਫਕਾਰੇ ਨਾਗ ਦੇ ਆਮਨਾ ਕੁਨਰ ਕਿੰਨੀ ਨੂੰਦ ਪਾ ਗਿਆ ਬਾਬਾ ਤੇ ਲਾਲ ਨੂੰ ਸਾਰ ਕਾ ਪਾ ਗਿਆ ਇੱਕ ਦਾ ਲੰਬਾ ਰੰਗ ਸਾਥ ਮੇਰੀ ਸੀ ਇਸ ਬੱਟਾ ਨੂੰ ਬਹਿਣਾ ਸਾਰੇ ਪੈ ਗਈ ਸੀ ਡੰਗਾ ਖੋਟੇ ਸਮੇਣੀ ਉਤਲਾ ਗਿਆ ਬਾਬਾ ਤੇ ਲਾਲ ਨੂੰ ਸਾਰ ਪਾ ਖਾ ਗਿਆ ਉਮੀਰ ਪਾਕ ਕਿੱਤੀਆਂ ਦੁਰਾਕ ਨੀ ਤੇਰੀ ਤੇ ਪੂਰੀ ਤਿੰਨ ਪੈਰਾਂ ਦੇ ਤਾਕ ਨੀ ਲੱਖੋ ਮੰਨੀ ਮੱਕੇ ਆ ਗਿਲੀ ਮਕਾ ਗਿਆ ਉਹ ਆ ਗਿਲੀ ਮਕਾ ਗਿਆ ਬਾਬਾ ਤੇ ਲਾਲ ਨੂੰ ਸਾਰ ਪਾ ਖਾ ਗਿਆ ਦੇਖਦੇ ਕੁਮਾਰ ਨੇ ਕਿਹਾ ਸੀ ਬੋਲ ਕੇ ਹਾਲ ਮੇਰੀ ਮਾਤਾ ਨੂੰ ਸੁਣਾਇਓ ਖੋਲ ਕੇ ਸਾਨੂੰ ਪਰ ਨਾਮ ਆ ਗਰੀਬ ਲਾ ਗਿਆ ਬਾਬਾ ਤੇ ਲਾਲ ਨੂੰ ਸਾਰ ਪਾ ਖਾ ਗਿਆ ਮਾਤਾ ਮਾਤਾ ਕਹਿ ਕੇ ਕਈ ਵਾਰੀ ਰੋ ਗਿਆ ਨੀ ਕਈ ਵਾਰੀ ਰੋ ਗਿਆ ਲੱਗਿਆ ਪਤਾ ਨਾ ਸਾਪੇ ਗੁੰਨੀ ਹੋ ਗਿਆ ਕਿੱਦਾਂ ਤੇਰੀ ਨੂੰ ਛਪਾ ਗਿਆ ਮਾਤਾ ਤੇ ਲਾਲ ਨੂੰ ਸਾਰ ਪਾ ਖਾ ਗਿਆ ਐਦਾਂ ਕਹਿ ਕੇ ਖਮੋਸ਼ ਹੋ ਗਏ ਜਾਓ ਯਾਰ ਰੋ ਨੰਦੇ ਕੇ ਹੋਸ਼ ਹੋ ਗਏ ਬੱਚਿਆਂ ਨੇ ਸਾਥੀਓ ਮਾਤਾ ਤਾਰਾਮਤੀ ਨੂੰ ਹਵਾਲ ਦੱਸਿਆ ਜਦੋਂ ਆਪਣੇ ਮਿੱਤਰਾਂ ਦੇ ਭੂਸ਼ਣ ਦੀ ਬੁੱਕਲ ਦੇ ਸ਼ਿਕਾਰ ਦੀ ਮੌਤ ਸੁਣੀ ਕੀ ਆਂਦਰਾ ਦੇ ਸੀਲ ਦੀ ਉਦੋਂ ਮੌਤ ਸੁਣੀ ਕਾਲ ਦੇ ਵੀ ਕੋਰ ਸੀ ਕਮਲ ਫੁੱਲ ਵਰਗਾ ਚਿਹਰਾ ਰਾਣੀ ਦਾ ਇਹ ਸੁਣ ਕੇ ਗੱਲ ਉਦਾਸ ਹੋ ਨਹੀਂ ਸਕੀ ਬੇਹੋਸ਼ ਹੋ ਕੇ ਤਲਾਕ ਦੇ ਤੇ ਪ੍ਰਥਵੀ ਤੇ ਡਿੱਗੀ ਬੱਚੇ ਦੀ ਮੌਤ ਸੁਣ ਕੇ ਕਿਉਂ ਇੱਕ ਪਰਦੇਸ ਦਾ ਰਹਿਣਾ ਦੁੱਖਾਂ ਦੇ ਵਿੱਚ ਇੱਕ ਦੁੱਖ ਹੋਰ ਪੈ ਗਿਆ ਬੱਚਿਆਂ ਨੇ ਦੱਸਿਆ ਤੇਰਾ ਲਾਲ ਸੌਂਕ ਹੋ ਗਿਆ ਮਰ ਚੁੱਕਿਆ ਬਾਗ ਦੇ ਵਿੱਚ ਤੇ ਮਾਤਾ ਤਾਰਾਮਤੀ ਇਹ ਹਵਾਲ ਸੁਣ ਕੇ ਤਲਾਕ ਦੇ ਵਿੱਚ ਪ੍ਰਥਵੀ ਤੇ ਡਿੱਗੀ ਬੱਚਿਆਂ ਨੇ ਜਲਦੀਆਂ ਮੂਰਨਾ ਮੁਖੜੇ ਵਿੱਚ ਪਾਈਆਂ ਰਾਣੀ ਨੂੰ ਹੋਸ਼ ਆਈ ਰਾਣੀ ਕਹਿੰਦੇ ਪੁੱਤਰ ਉਹ ਬਾਗ ਕਿਹੜੀ ਤਰਫ ਹੈ ਮੈਂ ਬਾਗ ਦੇ ਵਿੱਚ ਜਾਵਾਂ ਮੈਂ ਮੇਰੇ ਪੁੱਤਰ ਦੀ ਸਾਹ ਲਵਾਂ ਪਤਾ ਕਰਾਂ ਉਹ ਬਾਗ ਕਿਹੜੇ ਪਾਸੇ ਹੈ ਮੈਨੂੰ ਐਂ ਦੱਸੋ ਉਹ ਬੱਚੇ ਸਜੋਂ ਨਿਆਣੀ ਉਮਰ ਕੀ ਕਹਿੰਦੇ ਮਾਂ ਉੱਥੇ ਦਾ ਸਾਰਾ ਪੈਸੇ ਮਿਲ ਜਾਂਦੇ ਮੈਂ ਕੀ ਬੇਟਾ ਤੁਸੀਂ ਦੂਰੋਂ ਵੱਸ ਕੇ ਪਿੱਛਾ ਵਰਤ ਕੇ ਬਾਗ ਖਾਦੇ ਮੁੜਾਓ ਮੈਨੂੰ ਦੂਰੋਂ ਹੁਸ਼ਿਆਰ ਕਰਦੇ ਚਲੋ ਮੇਰੇ ਨਾਲ ਹੁਣ ਮੂਹਰੇ ਤਾਰਾਮਤੀ ਲੱਗ ਜਾਂਦੀ ਹੈ ਨਾਲ ਸੁਣ ਕੇ ਬੱਚੇ ਨਾ ਰਾਣੀ ਜਾਮ ਦੀ ਪਾਮ ਦੀ ਬੈਣ ਮੂਹਰੇ ਤੁਰਨ ਲੱਗੀ ਨੇ ਪੈਰ ਵੀ ਸੜਨ ਲੱਗੇ ਜਦੋਂ ਕਦਮ ਰਾਹਾਂ ਬਣਦੀ ਹੈ ਪੈਰ ਸਹੀ ਨੀ ਧਰਤੀ ਤੇ ਖੇਡਦਾ ਪੈਰ ਖੜਕਦੇ ਨੇ ਜਦ ਖੜੇ ਤਾਂ ਚੜੇ ਘਮੇਰ ਫਿਰਨੂ ਹਮ ਜਿਵੇਂ ਅਸਮਾਨ ਦੇ ਗਿੜਕ ਲੱਗੇ ਬੁਰੀ ਬੁਰੀ ਹੱਥ ਤੋਂ ਪੱਟ ਹੈ ਪੁੱਤਰਾਂ ਦੀ ਪੱਟ ਪੁੱਤਰੀ ਦੇ ਹੱਥ ਵੀ ਫਿਰਨ ਲੱਗੇ ਇਸ ਤਰ੍ਹਾਂ ਬੇਹੋਸ਼ ਹੋਈ ਰਾਣੀ ਥੱਲੋ ਕਦੇ ਤੂਲਾ ਖਾ ਕੇ ਇਧਰਲੇ ਪਾਸੇ ਹੋ ਜਾਂਦੀ ਹੈ ਰਸਤੇ ਤੋਂ ਕਦੇ ਇਧਰਲੇ ਪਾਸੇ ਹੋ ਜਾਂਦੀ ਹੈ ਆਖਿਰਕਾਰ ਬੱਚੇ ਬਾਗ ਦੇ ਮਜ਼ਬੂਤ ਚਲੇ ਜਾਂਦੇ ਨੇ ਬਗੀਚੇ ਦੇ ਮਜ਼ਬੂਤ ਜਾ ਕੇ ਬੱਚੇ ਕਹਿੰਦੇ ਮਾਂ ਲਾ ਅਸੀਂ ਤਾਂ ਕਹਾਂ ਜਾਂਦੇ ਨੀ ਆਹ ਬਾਗ ਇਸ ਬਾਗ ਦੇ ਵਿੱਚ ਹੁਸ਼ਿਆਰਾ ਕਰਕੇ ਦੱਸਦਾ ਵੀ ਉਹ ਜਿਹੜਾ ਬੂਟਾ ਵੀ ਹੈ ਉਸ ਬੂਟੇ ਦੇ ਨਜ਼ਦੀਕ ਤੇਰਾ ਬੱਚਾ ਹੋਇਆ ਜਾ ਕੇ ਹਲਾਲ ਲਾ ਦੇ ਪੁੱਤਰ ਨੇ ਬੱਚੇ ਇੰਨਾ ਕਹਿ ਕੇ ਵਾਪਸ ਮੁੜ ਕੇ ਤਾਰਾ ਮੱਤੀ ਜਾਂਦੀ ਹੈ ਅੱਗੇ ਬਾਗ ਨੂੰ ਸੁਣ ਲਓ ਜਿੱਥੇ ਨਾ ਨਾ ਪੁਰਾਣੇ ਫੁੱਲ ਹਵਾ ਨਾਲ ਫੁੱਲੋ ਬੂਟਿਆਂ ਦੀਆਂ ਕਹਿਣਗੀਆਂ ਤੇ ਲਹਿਰਾ ਰਹੇ ਨੇ ਪਰ ਜਿਹੜਾ ਤਾਰਾ ਮੱਤੀ ਦਾ ਫੁੱਲ ਹੈ ਉਹ ਫੁੱਲ ਹੋਇਆ ਤੇ ਅੰਮ੍ਰਿਤ ਹਵਾ ਤੇ ਤਾਰਾ ਮੱਤੀ ਦੇਖ ਰਹੀ ਹੈ ਬੱਚੇ ਦੀ ਲਾਸ਼ ਨੂੰ ਦੇਖੀ ਜਾ ਕੇ ਫੁੱਲੋ ਲਾਸ਼ ਦੇ ਪਾਸ ਦੇ ਹੋਸ਼ ਹੋ ਕੇ ਜੁੜ ਜਾਂਦੀ ਹੈ ਉਸ ਚਿਰ ਦੇ ਬਾਅਦ ਹੋਸ਼ ਆ ਜਾਂਦੀ ਹੈ ਹੁਣ ਗਲਾਸਾਂ ਦੇ ਖਿਲਾਫ ਹੀ ਇੱਧਰ ਹਮਾ ਹੋਰ ਲੜਕੀ ਕੋਲੇ ਹੈ ਨਹੀਂ ਉਹ ਸਜਣਾ ਮੌਕਾ ਹੀ ਇਹੋ ਜਿਹਾ ਹੁੰਦਾ ਭਾਵੇਂ ਭਾਈ ਨੂੰ ਜਿਹੜਾ ਗਲਾਸਾ ਦਿੰਦੇ ਤਾਂ ਵੀ ਪੰਦਰਾਂ ਮਾਨ ਨਹੀਂ ਮੁਕਰਾ ਪਰ ਉਹਨੂੰ ਕੋਈ ਹਟਾਉਣ ਵਾਲਾ ਵੀ ਹੈ ਨਹੀਂ ਇੱਕ ਬੱਚੇ ਨੂੰ ਰਾਹ ਜਾ ਕੇ ਛਾਤੀ ਨਾਲ ਆਉਂਦੀ ਹੈ ਮੋਏ ਹੋਏ ਬੱਚੇ ਨੂੰ ਜਿਸ ਤਰ੍ਹਾਂ ਪਾਗਲ ਬੰਦਾ ਕਹਿੰਦਾ ਹੁੰਦਾ ਵੀ ਮੇਰੇ ਨਾਲ ਦੋ ਗੱਲਾਂ ਕਰ ਲੈ ਪਾਗਲਾਂ ਦੀ ਤਰ੍ਹਾਂ ਬਣ ਗਈ ਰਾਣੀ ਕੀ ਕਹਿੰਦੀ ਹੈ ਬੋਲ ਮੇਰੇ ਲਾਲ ਮਾਤਾ ਦੀ ਬੋਲ ਹਾਂਜੀ ਕੁੱਟੀ ਕੁੱਟੀ ਲਾਵੇ ਛਾਤੀ ਨਾਲ ਲਾਸ਼ ਨੂੰ ਛਾਤੀ ਨਾਲ ਲਾਸ਼ ਨੂੰ ਦੇਖੀਆ ਨੀ ਜਾਂਦਾ ਕੁਮਾਰ ਰੋ ਪਾਸੇ ਨੂੰ ਉਹ ਮੁੱਖਾ ਲਾ ਕੇ ਬਾਣ ਪਾਉਂਦੀ ਹੈ ਪਾਣੀ ਬਾਣ ਪਾਉਂਦੀ ਹੈ ਬੋਲੋ ਮੇਰੇ ਲਾਲ ਮਾਤਾ ਜੀ ਬੁਲਾਉਂਦੀ ਹੈ ਅੱਖੀ ਕੁੱਤੇ ਤੇਲੀ ਕਿਉਂ ਮਿੱਟੀ ਦਾ ਪਾ ਗਿਆ ਵੇ ਮਿੱਟੀ ਦਾ
ਪਾ ਗਿਆ ਚੰਦੀ ਦੇ ਤਾਰੂ ਵੀ ਕਿਤਾਸ਼ ਪਾ ਗਿਆ ਚੰਦੀ ਸ਼ਾਟਾ ਲਾਏ ਡਰਾਉਣ ਆਉਂਦੀ ਐ ਏ ਡਰਾਉਣ ਆਉਂਦੀ ਐ ਬੋਲਾ ਮੇਰੇ ਨਾਲ ਵਾਤਾ ਕੀ ਬਲਾਉਂਦੀ ਐ ਮੈਨੀ ਕੀ ਬਿਚਾਰੇ ਨਾਗ ਦਾ ਬਗਾੜਿਆ ਨਾਗ ਦਾ ਬਗਾੜਿਆ ਚੰਦੇਰੀ ਦਾ ਜੀ ਨੇ ਪੁੱਤਰ ਪੋਸਾਰਿਆ ਦੇਖੀ ਹੋ ਕੇ ਨਾਗ ਪਾਗਲਾਂ ਜਗਾਉਂਦੀ ਐ ਪਾਗਲਾਂ ਦੀ ਐ ਬੋਲਾ ਮੇਰੇ ਨਾਲ ਮਾਤਾ ਕੀ ਬਲਾਉਂਦੀ ਐ ਓ ਮੰਦੀ ਜੇ ਅੱਜੀ ਆਪਣੇ ਮਹੱਲ ਮੈਂ ਆਪਣੇ ਮਹੱਲ ਮੈਂ ਕਾਰੂ ਬੱਲਾਂ ਦੀ ਨਾ ਲਗਾਉਣੀ ਪੱਲ ਮੈਂ ਜਿੰਨਾ ਵੀ ਕਲਾਮ ਮੋਇਆ ਦਾਨ ਪਾਉਂਦੀ ਐ ਮੋਇਆ ਦਾਨ ਪਾਉਂਦੀ ਐ ਥੋੜਾ ਮੇਰੇ ਨਾਲ ਮਾਤਾ ਜੀ ਬੁਲਾਉਂਦੀ ਐ ਐਸਾ ਕਹਿ ਕੇ ਜਿਮੀ ਤੇ ਸੁਪਾਲ ਡਿੱਗ ਪਈ ਐ ਸੁਪਾਲ ਡਿੱਗ ਪਈ ਬਾਦਸ਼ਾਹ ਦੀ ਰਾਣੀ ਬੁਰੇ ਹਾਲ ਡਿੱਗ ਪਈ ਮਾਸ਼ਾਲੀ ਸਮਾਨ ਜਿੰਦਾ ਤਰ ਪਾਉਂਦੀ ਐ ਜਿੰਦਾ ਤਰ ਪਾਉਂਦੀ ਐ ਥੋੜਾ ਮੇਰੇ ਨਾਲ ਮਾਤਾ ਜੀ ਬੁਲਾਉਂਦੀ ਐ ਚਾਰੇ ਖੁੱਟੀ ਮਾਸੀ ਤੇ ਜਹਾਨ ਲਾਡਲੇ ਬੇਜਹਾਨ ਲਾਡਲੇ ਤੇਰੇ ਬਿਨਾਂ ਹੋ ਗਈ ਸੁਨਸਾਨ ਲਾਡਲੇ ਪੈਰਾਂ ਦੀ ਜੋਤ ਕੰਮ ਤੀਦ ਪਾਉਂਦੀ ਐ ਕੰਮ ਤੀਦ ਪਾਉਂਦੀ ਐ ਬੋਲਾ ਮੇਰੇ ਲਾਲ ਮਾਤਾ ਜੀ ਬੁਲਾਉਂਦੀ ਐ ਹੋ ਮੈਂ ਕਾਲਜ ਦੇ ਵਿੱਚ ਕਿਸ ਨਾਮਾਂ ਸੱਚ ਦੀ ਇਸ ਨਾਮਾ ਸੱਚ ਦੀ ਤੂੰ ਸਾਂਦਾ ਵਿਛੋੜਾ ਕਿੱਠ ਲਾਤ ਮੱਚਦੀ ਹੱਦੀਆਂ ਦਾ ਫੁੱਲ ਬਲਣ ਬਣਾਉਂਦੀ ਐ ਬਲਣ ਬਣਾਉਂਦੀ ਐ ਬੋਲਾ ਮੇਰੇ ਨਾਲ ਮਾਤਾ ਜੀ ਬੁਲਾਉਂਦੀ ਐ ਮੇਰੀ ਪਾਣਾ ਸੂਰੀ ਦੀਆ ਸਿੱਤ ਹੋ ਗਿਆ ਦੀਆ ਸਿੱਤ ਹੋ ਗਿਆ ਤੇਰੇ ਬਿਨਾਂ ਆਂਦੀ ਕੋਰੀ ਜਾਉਣ ਜੋਗਿਆ ਬਾਗ ਦੀ ਬਹਾਰ ਤੱਤੜੀ ਡਰਾਉਂਦੀ ਆ ਉਹ ਤੱਤੜੀ ਡਰਾਉਂਦੀ ਐ ਬੋਲਾ ਮੇਰੇ ਨਾਲ ਮਾਤਾ ਜੀ ਬੁਲਾਉਂਦੀ ਐ ਤੂੰ ਤਾਂ ਤਾਈ ਚੱਲੀ ਐ ਚਲਾਣਾ ਲਾਡਲੇ ਇਹ ਚਲਾਣਾ ਲਾਡਲੇ ਮੈਨੂੰ ਕੋਈ ਦੱਸੀ ਜਾ ਠਿਕਾਣਾ ਲਾਡਲੇ ਮੈਨੂੰ ਵੀ ਲੈ ਚੱਲ ਜਿੰਦਾ ਕਾਵਰ ਆਉਂਦੀ ਐ ਜਿੰਦਾ ਕਾਵਰ ਆਉਂਦੀ ਐ ਬੋਲਾ ਮੇਰੇ ਨਾਲ ਮਾਤਾ ਜੀ ਬੁਲਾਉਂਦੀ ਐ ਐਵੇਂ ਪੀਰ ਪੀਰ ਬੰਨਣ ਉੱਠ ਖਾਈ ਆਸੀ ਤੇ ਉੱਠ ਖਾਈ ਆਸੀ ਤੇ ਮਾੜੀਆਂ ਨੂੰ ਚੱਲੀ ਦਾ ਕਰਨ ਆਸੀ ਤੇ ਮਾਨਿੰਦਾ ਬੋਇਆ ਬਾਲ ਕਾਲ ਠੁੰਦੀ ਐ ਬਾਲ ਕਾਲ ਠੁੰਦੀ ਐ ਬੋਲ ਮੇਰੇ ਨਾਲ ਮਾਤਾ ਜੀ ਬੁਲਾਉਂਦੀ ਐ ਤੇਰੀ ਰੂਹ ਨਾਲੋਂ ਮੇਰੀ ਰੂਹ ਨਾਲ ਤੇਰੀ ਰੂਹ ਵੀ ਵਿਛੋੜਾ ਪਾ ਗਈ ਇਹ ਸ਼ਰਮਾ ਝੱਲਿਆ ਨੀ ਜਾਣਾ ਇਉਂ ਰਾਣੀ ਰੋਂਦੀ ਐ ਬਰਲਾਵ ਕਰਦੀ ਐ ਆਖਿਰਕਾਰ ਰੋਏ ਤੋਂ ਇਨਸਾਨ ਕੁਛ ਬਣਾ ਨੀ ਸਕਦਾ ਉਸ ਮੌਕੇ ਕੁਛ ਬਣਦਾ ਨੀ ਭਗਵਾਨ ਦੇ ਪਾਣੀ ਨੂੰ ਮਿੱਠਾ ਕਰਕੇ ਮੰਨਦੀ ਹੋਈ ਰਾਣੀ ਬੱਚੇ ਦੀ ਲਾਸ਼ ਨੂੰ ਚੱਕ ਕੇ ਮੋਢੇ ਨਾਲ ਲਾ ਲੈਂਦੀ ਐ ਰੋਣ ਨੂੰ ਬੰਦ ਕਰਦੀ ਐ ਦਿਲ ਦੇ ਵਿੱਚ ਵਿਚਾਰ ਆਉਂਦੀ ਐ ਫੁੱਲਾਂ ਫੁੱਲਦਾ ਦਿਲ ਦਾ ਖਿਆਲ ਬਦਲਦਾ ਵੀ ਚਲੋ ਇਹਦਾ ਸੰਸਾਰ ਭੂਮਿਕਾ ਦੇ ਵਿੱਚ ਸੰਸਾਰ ਤਾਂ ਕਰੇ ਇਹ ਤਾਂ ਜੋ ਪਛਵਾਨਾ ਸੀ ਬਣ ਗਿਆ ਇੰਨਾ ਤਾਂ ਆਪਣਾ ਫਰਜ਼ ਬਣ ਗਿਆ ਮੋਇਆ ਹੋਇਆ ਬੱਚੇ ਦੀ ਲਾਸ਼ ਨੂੰ ਕਿੱਥੇ ਲੈ ਜਾਂਦੀ ਐ ਜਿੱਥੇ ਬਾਦਸ਼ਾਹ ਹਰੀਸ਼ ਚੰਦਰ ਦਾ ਮਹਿਰ ਐ ਹੁਣ ਸਜਣੋ ਸਮਾਂ ਰਾਤ ਦਾ ਸਮੇਂ ਆਖਿਰਕਾਰ ਰਾਣੀ ਜਦੋਂ ਗਈ ਫਾਟਕੜੇ ਪੋਲ ਲਈ ਤਾਂ ਹਰੀਚੰਦਰ ਨੇ ਰੋਕੀ ਕਹਿੰਦਾ ਕੌਣ ਨਾਰ ਹੈ ਕੌਣ ਤੂੰ ਇਹ ਕਿਸਦੀ ਲੋਕ ਜਾਣ ਸਵਾ ਰੁਪਈਆ ਫੀਸ ਦਾ ਮੈਂ ਲੈ ਕਰਦੇ ਆਉਂਦਾ ਰਾਣੀ ਤਾਰਾਮਤੀ ਨੂੰ ਬਾਦਸ਼ਾਹ ਹਰੀਚੰਦਰ ਕਹਿੰਦਾ ਕਹਿੰਦਾ ਕੌਣ ਹੈ ਤੂੰ ਆਹ ਲਾਸ਼ ਕਿਸਦੀ ਐ ਮੇਰੇ ਮਾਲਕ ਦਾ ਹੁਕਮ ਹੈ ਸਵਾ ਫੀਸ ਦਾ ਰੱਖ ਫਿਰ ਅੱਗੇ ਵਧੀ ਨੀ ਹੇਠੇ ਖੜ ਜਾ ਹੁਣ ਰਾਣੀ ਤਾਰਾਮਤੀ ਕੋਲ ਉਸ ਮੌਕੇ ਕੋਈ ਪਾਈ ਪੈਸਾ ਸੀ ਸਕਦੇ ਸਵਾ ਰੁਪਈਆ ਦੇ ਦੇ ਕਿੱਥੋਂ ਇੱਕ ਰਾਣੀ ਤਾਰਾਮਤੀ ਆਪਣੇ ਜੀਵਨ ਸਾਥੀ ਨੂੰ ਆਪਣੇ ਪ੍ਰਾਣ ਨਾਥ ਨੂੰ ਬਾਦਸ਼ਾਹ ਹਰੀਚੰਦਰ ਨੂੰ ਕਹਿੰਦੀ ਐ ਕਹਿੰਦੀ ਤੇਰਾ ਬੱਚਾ
ਠੀਕ ਹੈ ਕਹਿਣ ਹੈ ਨਹੀਂ ਕੋਈ ਹੈ ਕਿੱਥੋਂ ਕਰਾਂ ਤਾਂ ਉਹਦੀ ਮੋੜ ਤੇ ਬਾਸ਼ ਨਹੀਂ ਜਵਾਹ ਹੋਏ ਕਿਉਂ ਕਰਦੀ ਹੈ ਦਰਬਾਰ ਚ ਪੁਰਾਣੀ ਬਚਨ ਸੁਣਾਵੇ ਨੀ ਨੇਤਿਆਂ ਚੋ ਜਾਵੇ ਖੜੀ ਧੀ ਦੀ ਤੇਰਾ ਵੇ ਕਰਮਾ ਦੀ ਮਾਰੀ ਮੈਂ ਪਤੀ ਦੀ ਤੁਮਾਰੀ ਤਾਰਾ ਪਤੀ ਨਾਰੀ ਮੈਂ ਆਇਆ ਬਾਲ ਕਾਇ ਅਨੂਪ ਕਾਲ ਦਸ ਹੋਇਆ ਤੂਪ ਜੀ ਦਾ ਸੁੰਦਰ ਸਰੂਪ ਹੋ ਖੜੋ ਪਾਇਆ ਤੇਰੇ ਪੁੱਤਰਾ ਦੀ ਮੌਤ ਖਿੰਨੇ ਪੀਰੇ ਗੱਡੇ ਦੇ ਦੁੱਖਾਂ ਚ ਤੂੰ ਦੱਸ ਨਾ ਗਈ ਪਛਾਣੀ ਮੈਂ ਹੋ ਗਈ ਬਗਾਰ ਨਾ ਸਮਾਨ ਰਾਣੀ ਮੈਂ ਜਿਹਦੇ ਪੁੱਤ ਮਾਰ ਜਾਣ ਪਿਆਰ ਰਾਣੀ ਕਹੀ ਜੀ
ਕੌਡੀ ਨਹੀਂ ਜੇਕਰ ਕਹੇਗੀ ਪਾਸ ਮਾਂ ਇੱਕ ਕੌਡੀ ਗੱਲ ਕਰੇ ਦੀ ਕਿਤਾ ਕੈ ਤਾਰਵਾਣੀ ਪਹਿਲਾਂ ਹਾਰੀ ਕਿੰਦੀ ਆਪ ਦੇ ਨੂੰ ਪਹਿਲਾਂ ਹਾਰਿਆ ਧਰਮਿੰਦੀ ਆਪ ਦੇ ਨੂੰ ਮੈਂ ਫਿਰ ਕਿਸ ਤਰ੍ਹਾਂ ਦੇ ਦੱਸਾਂ ਹਾਰ ਰਾਣੀ ਹਾਰਾਂ ਨੂੰ ਕਹਾ ਰਾਮ ਨਾ ਪੰਗੀਆਂ ਵਾਲੀ ਹਾਰਾਂ ਨੂੰ ਕਹਾ ਰਾਮ ਨਾ ਪੰਗੀਆਂ ਮਾਲਕ ਦਾ ਨੂਨ ਪਾਣੀ ਖਾ ਕੇ ਹਰਾਮ ਨਹੀਂ ਕਰਦਾ ਜਿਵੇਂ ਉਹਦਾ ਹੁਕਮ ਆ ਉਸੇ ਤਰ੍ਹਾਂ ਮੈਨੂੰ ਕਰਨਾ ਪਊਗਾ। ਉਹ ਰਾਣੀ ਹੁਣ ਤੂੰ ਆਏ ਕਹਿੰਦੀ ਵੀ ਮੇਰੇ ਕੋਲ ਪੈਸਾ ਨੀ ਮੇਰੇ ਕੋਲ ਪਾਈ ਨੀ ਜਦੋਂ ਮੈਂ ਤੈਨੂੰ ਨਦੀ ਤੇ ਕਿਹਾ ਵੀ ਮੈਨੂੰ ਘੜਾ ਚੁਕਾ ਜਾ ਪੈ ਘੜਾ ਚੁਕਾਉਣ ਦੀ ਬਜਾਇ ਮੈਨੂੰ ਗੁਪਤ ਦੱਸਤੀ ਸੀ ਤਰੀਕਾ ਦੱਸਤਾ ਸੀ ਤੈ ਕਿਹਾ ਸੀ ਵੀ ਮੈਂ ਘੜਾ ਚੁਕਾ ਨੀ ਸਕਦੀ ਮਜ਼ਬੂਰ ਆ ਔਰ ਰਾਣੀ ਉਸੇ ਤਰ੍ਹਾਂ ਮੈਂ ਮਜ਼ਬੂਰ ਆ ਘੜਾ ਮੈਂ ਵੀ ਨੀ ਚੁਕਾ ਸਕਦਾ ਕਰਾਂ ਮੈਂ ਵੀ ਫੀਸ ਲਾ ਦੇ ਨਾਲ ਇਹਨੂੰ ਬਾਹ ਨੀ ਕਰਦੀ ਖਤਰਾ ਮਜ਼ਬੂਰ ਆ ਮੇਰੇ ਮਾਲਕ ਦੇ ਤੇ ਮੇਰੇ ਧਰਮ ਨੂੰ ਦਾਗ ਲੱਗਦੇ ਬੇਸ਼ੱਕ ਮੈਂ ਭਰਮੀਆਂ ਦਾ ਗੁਲਾਮ ਆ ਉਹਨਾਂ ਦਾ ਮਿਲਕ ਖਾ ਕੇ ਹਰਾਮ ਨੀ ਕਰਦਾ ਜੇ ਉਹ ਧਿਆਨ ਸਾਖੀਆਂ ਜੇ ਤੇਰੇ ਕੋਲ ਕੋਈ ਪੈਸਾ ਪਾਈ ਹੈ ਨੀ ਤਾਂ ਜਿਹੜੀ ਸਾਰੀ ਪਾਈ ਹੈ ਤੇਰੇ ਤੇਲ ਚ ਇਹਦੇ ਨਾਲ ਇੱਕ ਸਵਾ ਮੀਟਰ ਦਾ ਟੁਕੜਾ ਮਾਰ ਦੇ ਮੈਂ ਮੇਰੇ ਮਾਲਕ ਨੂੰ ਕਹਿ ਦੂੰ ਸਵਾ ਫੀਸਦੀ ਬਜਾਇਆ ਜੀਦਾ ਦੇ ਦੂੰਗਾ ਪਰ ਦੇਣਾ ਤਾਂ ਕੁਛ ਜ਼ਰੂਰ ਦਊ ਰਾਣੀ ਇਤਨਾ ਸਮਝ ਕਰਤਾ ਵੀ ਉਤਾਰੇ ਚੀਜ਼ ਅੱਧੀ ਸਾਰੀ ਰਹਿ ਗਈ ਤੇਲ ਮੈਂ ਨੈਣੋ ਜਾਵੇ ਨੀ ਸੁਣੋ ਚਿਖਾ ਤੇ ਬੱਚੇ ਨੂੰ ਪਾ ਲੈਂਦੀ ਹੈ ਕਦੇ ਪੈਰਾਂ ਕੰਨੀ ਆ ਜਾਂਦੀ ਹੈ ਕਦੇ ਸਿਰ ਕੰਨੀ ਬਲ ਜਾਂਦੀ ਹੈ ਰਾਣੀ ਤਾਰਾ ਮੋਤੀ ਵੀ ਕਿਹੜੇ ਪਾਸੋਂ ਅੱਗ ਲਾਵਾਂ ਬੱਚੇ ਦੀ ਲਾਸ਼ ਨੂੰ ਅੱਗ ਨੀ ਲਾਏਗੀ ਦਾਹ ਨੀ ਕਰੀਦਾ ਆਖਿਰਕਾਰ ਮੰਨਤਾ ਤੋਂ ਜਾਇਰ ਕਰ ਕੇ ਰਾਣੀ ਸਿੰਘੋਂ ਚਿਖਾ ਤੇ ਬੱਚੇ ਨੂੰ ਪੈਰ ਨੂੰ ਚੱਕ ਲੈਂਦੀ ਹੈ ਕੀ ਕਹਿੰਦੀ ਹੈ ਕਹਿੰਦੀ ਪੁੱਤਰਾ ਫਿਰ ਤਾਂ ਕਦੇ ਮੇਲੇ ਨੂੰ ਹੋਣੇ ਮੈਨੂੰ ਟਿਕਾਣਾ ਤਾਂ ਦੱਸ ਦਿਆ ਮੇਰਾ ਕੀ ਹਾਲ ਹੋਊ ਕੀ ਕਹਿੰਦੀ ਹੈ ਕਿਧਰ ਤਿਆਰ ਕੇ ਸਰੀਰ ਲਾਗ ਲੈ ਸ਼ੱਕ ਨਾਲ ਲੱਗ ਜਾ ਅਖੀਰ ਲਾਗ ਲੈ ਰਾਣੀ ਤਾਰਾ ਮੋਤੀ ਕਿਉਂ ਰੋਕਣ ਕਰਦੀ ਹੈ ਭਾਈ ਛਾਤੀ ਨਾਲ ਲੱਗ ਜਾ ਖੀਰ ਲਾਡ ਲੈ ਮਾਤਾ ਤੇਰੀ ਪੁੱਛਦੀ ਲਾਪ ਬੱਚਿਆ ਫਿਰ ਕਦੋਂ ਹੋਣਗੇ ਮਲਾਪ ਬੱਚਿਆ ਫਿਰ ਕਦੋਂ ਹੋਊਗਾ ਮਲਾਪ ਬੱਚਿਆ ਛਾਤੀ ਨਾਲ ਲੱਗ ਜਾ ਅਖੀਰ ਲਾਡ ਲੈ ਫਿਰੂੰਗੀ ਬਰਾਗੀ ਤੁਸਾਂ ਦੇ ਬਾਪ ਮੈਂ ਦਰ ਦਰ ਪਾਲਦੀ ਫਿਰੂੰ ਬਾਪ ਮੈਂ ਦਰ ਦਰ ਪਾਲਦੀ ਫਿਰੂੰ ਬਾਪ ਮੈਂ ਵੇਖੂ ਤੇਰੀ ਤਾਂ ਸ਼ਮੀਰ ਲਾਡ ਲੈ ਛਾਤੀ ਨਾਲ ਲੱਗ ਜਾ ਅਖੀਰ ਲਾਡ ਲੈ ਛਾਤੀ ਨਾਲ ਅਖੀਰ ਲਾਡ ਲੈ ਤੂੰ ਵਿਛੋੜਾ ਪਾਈ ਤਾਰ ਫੱਟੀ ਵੇ ਪੁੱਤਰਾਂ ਦੀ ਮਾਮਾ ਨੂੰ ਕਸੂਤੀ ਸੱਤ ਵੇ ਪੁੱਤਰਾਂ ਦੀ ਮਾਮਾ ਨੂੰ ਕਸੂਤੀ ਸੱਤ ਵੇ ਚੱਲੀਆਂ ਨੀ ਜਾਣਾ
ਅਖੀਰ ਲਾੜ ਲੈ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਪੁੱਤਰਾ ਮਰਿਆ ਤੋਂ ਬੁੜੇ ਹਾਲ ਮਾਮਾ ਦੇ ਅੱਖਾਂ ਮੂਹਰੇ ਆਉਂਦੇ ਨੇ ਪੁਚਾਰ ਮਾਮਾ ਦੇ ਅੱਖਾਂ ਮੂਹਰੇ ਆਉਂਦੇ ਨੇ ਪੁਚਾਰ ਮਾਮਾ ਦੇ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਬਾਰੀ ਬਾਰੀ ਆਖਦੀ ਪਿਆਰੇ ਲਾਲ ਨੂੰ ਦੇਖ ਬੇਟਾ ਨਾ ਕੇ ਮੇਰੇ ਬੁਰੇ ਹਾਲ ਨੂੰ ਦੇਖ ਬੱਚਾ ਨਾ ਕੇ ਮੇਰੇ ਬੁਰੇ ਹਾਲ ਨੂੰ ਕਿੱਥੋਂ ਦੇਖੂ ਤੇਰੀ ਤਸਵੀਰ ਲਾੜ ਲੈ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਮੇਰਾ ਅੰਗ ਅੰਗ ਪੁੱਲਿਆ ਹੀ ਨਾ ਦੱਤਿਆ ਹੁਣ ਮੇਰੇ ਵਿੱਚ ਰੋਣ ਦੀ ਨੀ ਫੱਤਿਆ ਹੁਣ ਮੇਰੇ ਵਿੱਚ ਰੋਣ ਦੀ ਨਾ ਫੱਤਿਆ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਤੇਰਾ ਛਾਤੀ ਨਾਲ ਲੱਗੀ ਗੱਲ ਅਖੀਰ ਲਾੜ ਲੈ ਹਾਂ ਜੀ ਰਾਣੀ ਤਾਰਾਮਤੀ ਆਪਣੇ ਜਿਗਰ ਦੇ ਟੋਟੇ ਨੂੰ ਨੇਤਰਾਂ ਦੇ ਰਵੀ ਨੂੰ ਇਉਂ ਸਦਨੋਂ ਛਾਤੀ ਨੇ ਲਾਏ ਬਰਲਾਪ ਕਰਦੀ ਹੈ ਪੇਸ਼ ਕੁੱਲ ਚੱਲਦੀ ਨੀ ਅਕਾਲ ਪੁਰਖ ਦੇ ਅੱਗੇ ਜੋਰ ਕਿਸੇ ਢਾਏ ਨੀ ਬੰਦੇ ਦਾ ਰੋਂਦੀ ਆ ਰਾਣੀ ਬਾਹਰ ਵੇਖਾ ਬਾਦਸ਼ਾਹ ਫਾਟਕ ਤੋਂ ਰਾਣੀ ਦੇ ਕੀਰ ਨੇ ਸੁਣਦਾ ਮਮਤਾ ਦਾ ਯਾਰ ਇਹੋ ਜਿਹਾ ਹੁੰਦਾ ਨੇਤਰਾਂ ਤੋਂ ਬਾਦਸ਼ਾਹ ਦੇ ਵੀ ਅੰਸ ਗਿਰਦੇ ਨੇ ਲੈ ਭਗਵਾਨ ਦੁੱਖਾਂ ਦੇ ਵਿੱਚ ਤਾਂ ਹੋਰ ਦੁੱਖ ਦਿਖਾਤਾ ਇਹ ਬੱਚੇ ਦੇ ਸਹਾਰੇ ਨਾਲ ਮੇਰੀ ਰਾਣੀ ਟਾਈਮ ਪਾਸ ਕਰਦੀ ਸੀ ਇਹ ਵੀ ਤਾਂ ਸਾਡੇ ਨਾਲੋਂ ਵਿਛੋੜਤਾ ਹੁਣ ਰਾਤ ਦਾ ਸਮੇਂ ਰਾਤ ਦੇ ਸਮੇਂ ਤੇ ਰਾਣੀ ਤਾਰਾਮਤੀ ਸਜਣੋ ਪੁੱਤਰ ਦੀ ਲਾਸ਼ ਤੇ ਕਦੇ ਰੋਣ ਹਟ ਜਾਂਦੀ ਹੈ ਕਦੇ ਰੋਂਦੀ ਹੈ ਆਖਿਰਕਾਰ ਰੋਂਦੀ ਕਰਲਾਉਂਦੀ ਨੂੰ ਬਾਲ ਕੇ ਵੀ ਲਾਸ਼ ਨੂੰ ਦਾਹ ਨਹੀਂ ਕਰ ਸਕੀ ਸੁਬਾਹ ਦਾ ਟਾਈਮ ਹੋ ਜਾਂਦਾ ਸ਼ਮਸ਼ਾਨ ਭੂਮਿਕਾ ਚ ਬੈਠੀ ਨੂੰ ਇਧਰਲੇ ਪਾਸੇ ਕੌਣ ਉਹ ਰਿਸ਼ੀ ਵਿਸ਼ਵਾਮਿੱਤਰ ਸੋਚਦਾ ਹੈ ਵੀ ਉਹ ਬਾਦਸ਼ਾਹ ਨੇ ਤਾਂ ਸਵਾ ਰੁਪਈਆ ਫੀਸ ਦਾ ਵੀ ਲੈ ਲਿਆ ਇਹਨੇ ਤਾਂ ਆਪਣੇ ਮੋਹ ਦੇ ਜਾਲ ਨੂੰ ਫਸਿਆ ਹੋਣਾ ਇਹਦਾ ਕਰ ਗਿਆ ਹੁਣ ਕੀ ਲਾਜ ਬਣਾਈ ਹੁਣ ਕੌਤ ਕੇ ਹੋਰ ਰੱਖਦਾ ਵਿਸ਼ਵਾਮਿੱਤਰ ਰਿਸ਼ੀ ਵੀ ਹੋਰ ਦਿਖਾਈਏ ਤਜਰਬਾ ਅਸਲ ਉਹਦੇ ਦਿਲ ਦਾ ਹੌਸਲਾ ਵਿਸ਼ਵਾਮਿੱਤਰ ਰਿਸ਼ੀ ਦਾ ਭੰਗ ਹੋ ਚੁੱਕਿਆ ਸੀ ਜੇ ਬਾਦਸ਼ਾਹ ਦਾ ਫਿਰ ਇਰਾਦਾ ਹੈ ਪੱਕਾ ਵਿਸ਼ਵਾਸ ਲਾ ਨਹੀਂ ਸਕਦਾ ਜਦੋਂ ਇੰਨੇ ਤਕਲੀਫਾਂ ਝੱਲ ਕੇ ਇਹਨੇ ਧੰਮ ਨਹੀਂ ਛੱਡਿਆ ਸ਼ਰਮਾ ਨੂੰ ਪਰ ਆਖਿਰਕਾਰ ਸ਼ਹਿਰ ਕਾਸੀਪੁਰੀ ਦੇ ਵਿੱਚ ਚਲਿਆ ਗਿਆ ਪੰਜ ਸੱਤ ਮਾਇਆ ਰੂਪੀ ਬੱਚੇ ਰਾਣੀ ਦੇ ਕੋਲੇ ਹੋਰ ਮਾਰ ਕੇ ਸਿੱਟ ਗਿਆ ਹੁਣ ਰਾਣੀ ਤਾਰਾਮਤੀ ਦੀ ਜਿਹੜੀ ਸ਼ਕਲ ਸੀ ਉਹ ਬੜ ਸ਼ਕਲ ਹੋ ਸਕਿਓ ਪੁੱਤਰ ਦੇ ਅਫਸੋਸ ਦੇ ਵਿੱਚ ਦੁੱਖ ਦੇ ਵਿੱਚ ਖੁੱਲੇ ਕੇਸ ਦੇ ਫਿਰ ਦੇ ਅੱਜ ਰਾਤ ਕਾਸੀਪੁਰੀ ਦੇ ਚੌਂਕ ਦੇ ਵਿੱਚ ਚਲਿਆ ਜਾਂਦਾ ਹੈ ਹੁਣ ਜਾ ਕੇ ਹਰਜਲ ਮਚਾਉਣਾ ਸ਼ਹਿਰ ਦੇ ਵਿੱਚ ਕਹਿੰਦਾ ਸ਼ਹਿਰ ਨਿਵਾਸੀਓ ਤੁਹਾਡੇ ਸ਼ਹਿਰ ਦੇ ਸਮਸਾਨ ਭੂਮਿਕਾ ਦੇ ਵਿੱਚ ਇੱਕ ਭਿਆਨਕ ਬੈਨ ਬੈਠੀ ਹੈ ਜਿਹੜਾ ਉਹਦੀ ਕੋਈ ਬੰਦੋਬਸਤ ਹੁੰਦੀ ਹੈ ਤਾਂ ਕਰ ਲਓ ਨਹੀਂ ਸਾਰੇ ਸ਼ਹਿਰ ਦੇ ਬੱਚਿਆਂ ਨੂੰ ਖਤਮ ਕਰ ਦੂ ਕੋਈ ਇਲਾਜ ਨਹੀਂ ਬਣਨਾ ਪਿੱਛੋਂ ਫਿਰ ਪਛਤਾਓਗੇ ਇੱਕ ਰਿਸ਼ੀ ਵਿਸ਼ਵਾਮਿੱਤਰ ਸ਼ਹਿਰ ਦੇ ਚੌਂਕ ਦੇ ਵਿੱਚ ਖੜਕੇ ਕਾਸੀਪੁਰੀ ਸ਼ਹਿਰ ਤਾਂ ਹਜ਼ਾਰਾਂ ਹਜ਼ਾਰਾਂ ਮਚਾਉਣਾ ਕੀ ਕਹਿੰਦਾ ਮਰੀਆਂ ਮੈਂ ਟਾਇਰ ਬਾਲਕਾਂ ਨੂੰ ਖਾੜੀਆਂ ਉੱਚੀ ਉੱਚੀ ਬਾਜਾਂ ਵਾਲੇ ਕਿਉਂ ਸ਼ਹਿਰ ਵਾਸੀਆਂ ਨੂੰ ਪਤਾ ਲਾਉਂਦੇ ਹੋਰੀ ਖੂਬਾਂ ਦੇ ਬਾਕੀ ਤੇ ਪਾਣਾ ਰੂਪੀ ਤਾਰ ਕੇ ਆਖਦਾ ਸ਼ਹਿਰ ਵਿੱਚ ਲਾਲੀ ਤਾਰ ਕੇ ਓਏ ਅੱਖੀ ਦੇਖੀ ਸੋਨੂੰ ਦੱਸਣੀ ਕਹਾਣੀ ਆ ਮਾਰੀਆਂ ਤੇ ਬੈਣ ਬਾਲਕਾਂ ਨੂੰ ਖਾਰੀ ਆ ਕੰਨਾ ਦੇਖਣਾ ਏ ਚਿਤਾ ਜੀ ਬਣਾਈ ਹੈ ਓਏ ਉਸ ਬਾਤ ਬੈਠੀ ਬਾਲ ਕੇ ਦਿਖਾਈ ਹੈ ਨਾਲੇ ਰੋਣੇ ਦਾਵੇ ਨੇਤਾਰਾਂ ਤੋਂ ਪਾਣੀ ਆ ਓਏ ਨੇਤਾਰਾਂ ਤੋਂ ਪਾਣੀ ਆ ਮਾਰੀਆਂ ਤੇ ਬੈਣ ਬਾਲ ਕਿਆਨੂ ਖਾੜੀਆ ਪੰਜ ਸੱਤ ਪਾਏ ਬਾਲ ਕਿਆ ਕਰਨੇ ਓਏ ਖੁੱਲੇ ਕੇਸੀ ਪਿੱਛੇ ਲਾਹੂ ਦੇ ਪਛਾੜੀਨੇ ਨਾਗਲਾ ਸਰੀਰ ਤੋਂ ਅਸਾਂ ਪਛਾੜੀਆ ਮਾਰੀਆਂ ਤੇ ਬੈਣ ਬਾਲ ਕਿਆਨੂ ਖਾੜੀਆ ਬੱਚੀਆਂ ਨੂੰ ਦੇਖ ਕੇ ਠਿਕੋਏ ਹਿੱਕ ਜੀ ਓਏ ਛੱਡਣਾ ਸ਼ਹਿਰ ਮੀਨਾ ਬਾਲੀ ਇੱਕ ਜੀ ਓਏ ਕਰ ਲਾਵੇ ਡੁੱਬ ਜਾਣੀ ਹੈ ਮਾਰੀਆਂ ਤੇ ਡੇਲ ਬਾਲ